ਸਰਦੀਆਂ ਵਿੱਚ ਤੁਸੀਂ ਆਪਣੇ ਪਲਾਂਟਸ ਨੂੰ ਲੈ ਕੇ ਪਰੇਸ਼ਾਨ ਹੋ ਜਾਂ ਉਹਨਾਂ ਦੀ ਗਰੋਥ ਰੁਕ ਗਈ ਹੈ ਜਾਂ ਉਹਨਾਂ ਦੇ ਵਿੱਚ ਕਲਰ ਨਹੀਂ ਆ ਰਿਹਾ, ਉਹਨਾਂ ਦੇ ਫਲਾਵਰਸ ਨਹੀਂ ਆ ਰਹੇ। ਅੱਜ ਦੋਸਤੋ ਤੁਹਾਨੂੰ ਇੱਕ ਅਜਿਹੀ ਲਿਕੁਇਡ ਖਾਦ ਜਾਂ ਲਿਕੁਇਡ ਫਰਟੀਲਾਈਜ਼ਰ ਬਣਾਉਣਾ ਦੱਸਾਂਗਾ, ਜਿਸ ਨੂੰ ਅਗਰ ਤੁਸੀਂ ਆਪਣੇ ਪਲਾਂਟਸ ਦੇ ਵਿੱਚ ਹਰ 15 ਦਿਨ ਬਾਅਦ ਯੂਜ਼ ਕਰੋਗੇ ਅਤੇ ਤੁਸੀਂ ਆਪਣੇ ਪਲਾਂਟਸ ਦੀ ਗਰੋਥ ਵੀ ਦੇਖੋਗੇ ਅਤੇ ਉਸ ਦੇ ਵਿੱਚ ਕਲਰ ਵੀ ਵਧੀਆ ਆ ਜਾਵੇਗਾ ਅਤੇ ਫੁੱਲ ਵੀ ਬਹੁਤ ਜ਼ਿਆਦਾ ਆਉਣਗੇ। ਦੋਸਤੋ ਇਹ ਖਾਦ ਤੁਸੀਂ ਫ੍ਰੀ ਵਿੱਚ ਆਪਣੇ ਘਰ ਵਿੱਚ ਬਣਾ ਸਕਦੇ ਹੋ, ਇਸ ਲਈ ਵੀਡੀਓ ਨੂੰ ਪੂਰਾ ਦੇਖਿਓ ਅਤੇ ਵੀਡੀਓ ਵਿੱਚ ਬਣੇ ਰਹੀਓ ਅਤੇ ਮੇਰੇ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਦੋਸਤੋ ਮੈਂ ਆਪਣੇ ਇਸ ਚੈਨਲ ਵਿੱਚ ਗਾਰਡਨਿੰਗ ਅਤੇ ਫਾਰਮਿੰਗ ਰਿਲੇਟਿਵ ਵੀਡੀਓ ਲੈ ਕੇ ਆਉਂਦਾ ਰਹਿੰਦਾ ਹਾਂ। ਦੋਸਤੋ ਗੱਲ ਕਰਾਂ ਇਸ ਖਾਦ ਦੀ, ਤੁਸੀਂ ਇਸ ਨੂੰ ਆਪਣੇ ਫਲਦਾਰ ਅਤੇ ਫੁੱਲਦਾਰ ਦੋਨੋਂ ਤਰ੍ਹਾਂ ਦੇ ਪੌਦਿਆਂ ਵਿੱਚ ਦੇ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਮੇਰੇ ਪਲਾਂਟਸ। ਚਲੋ ਦੋਸਤੋ ਹੁਣ ਮੈਂ ਖਾਦ ਬਣਾਉਣੀ ਸਟਾਰਟ ਕਰਦਾ ਹਾਂ। ਇਸ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਚਾਹੀਦੇ ਹੈ ਗੋਹੇ ਦੀ ਪਾਥੀ ਜਾਂ ਉਪਲੇ। ਇਹ ਚੰਗੀ ਤਰ੍ਹਾਂ ਸੁੱਕੇ ਹੋਣੇ ਚਾਹੀਦੇ ਹੈ। ਇਸ ਨੂੰ ਤੁਸੀਂ ਔਨਲਾਈਨ ਵੀ ਖਰੀਦ ਸਕਦੇ ਹੋ, ਮਾਰਕੀਟ 'ਚੋਂ ਵੀ ਮਿਲ ਜਾਂਦੇ ਹੈ। ਅਗਰ ਤੁਸੀਂ ਪਿੰਡ ਦੇ ਵਿੱਚ ਰਹਿੰਦੇ ਹੋ ਤਾਂ ਪਿੰਡਾਂ ਦੇ ਵਿੱਚ ਤਾਂ ਇਹ ਆਮ ਮਿਲ ਜਾਂਦੇ ਹੈ, ਸਾਡੇ ਪੰਜਾਬ ਦੇ ਪਿੰਡਾਂ ਵਿੱਚ। ਹੁਣ ਦੋਸਤੋ ਇਸ ਦੇ ਤੁਸੀਂ ਟੁਕੜੇ ਕਰ ਲੈਣੇ ਹੈ। ਅਗਰ ਤੁਹਾਡੇ ਕੋਲ 1 kg ਇੱਕ ਸੁੱਕਾ ਗੋਬਰ ਹੈ ਅਤੇ ਉਸ ਨੂੰ ਤੁਸੀਂ 5 ਲੀਟਰ ਪਾਣੀ ਦੇ ਵਿੱਚ ਪਾਉਣਾ ਹੈ। ਦੇਖ ਸਕਦੇ ਹੋ ਵੀਡੀਓ ਵਿੱਚ ਮੈਂ ਇਸ ਦੇ ਟੁਕੜੇ ਕਰਕੇ ਇਸ ਨੂੰ ਪਾਣੀ ਵਿੱਚ ਪਾ ਰਿਹਾ ਹਾਂ। ਦੋਸਤੋ ਇਸ ਦੇ ਵਿੱਚ ਨਾਈਟ੍ਰੋਜਨ ਦੀ ਭਰਪੂਰ ਮਾਤਰਾ ਹੁੰਦੀ ਹੈ, ਨਾਲ ਹੀ ਪੋਟਾਸ਼ੀਅਮ ਅਤੇ ਮੈਗਨੀਸ਼ੀਅਮ ਵੀ ਹੁੰਦਾ ਹੈ। ਅਗਰ ਤੁਸੀਂ ਇਸ ਨੂੰ 24 ਘੰਟੇ ਪਾਣੀ ਦੇ ਵਿੱਚ ਡੁਬੋ ਕੇ ਰੱਖੋਗੇ ਤਾਂ ਇਸ ਦੇ ਵਿੱਚ ਸਾਰੇ ਜਿੰਨੇ ਵੀ ਇਸ ਦੇ ਵਿੱਚ ਮਾਈਕਰੋ ਨਿਊਟਰੀਐਂਟ ਤੱਤ ਹੁੰਦੇ ਹਨ ਉਹ ਘੁਲ ਜਾਣਗੇ ਪਾਣੀ ਵਿੱਚ। ਇਸ ਦੀ ਫਰਮੈਂਟੇਸ਼ਨ ਅੱਛੀ ਤਰ੍ਹਾਂ ਹੋ ਜਾਵੇਗੀ। ਇਸ ਦੇ ਲਈ ਤੁਸੀਂ ਇਸ ਨੂੰ 24 ਘੰਟੇ ਪਾਣੀ ਵਿੱਚ ਡੁਬੋ ਕੇ ਰੱਖੋ। ਹੁਣ ਮੈਂ ਤੁਹਾਨੂੰ 24 ਘੰਟੇ ਬਾਅਦ ਵੀਡੀਓ ਵਿੱਚ ਲੈ ਕੇ ਆਵਾਂਗਾ ਅਤੇ ਦੱਸਾਂਗਾ ਕਿ ਇਸ ਨੂੰ ਤੁਸੀਂ ਯੂਜ਼ ਕਿਵੇਂ ਕਰਨਾ ਹੈ ਪਲਾਂਟਸ ਦੇ ਵਿੱਚ। ਦੋਸਤੋ ਪਲੀਜ਼ ਵੀਡੀਓ ਵਿੱਚ ਬਣੇ ਰਹੀਓ। ਪੂਰੇ 2 ਦਿਨ ਬਾਅਦ ਦੋਸਤੋ ਇਹ ਦੇਖ ਲਓ, ਹੁਣ ਇਸ ਦਾ ਕਲਰ ਇਹ ਬਣ ਕੇ ਬਿਲਕੁਲ ਰੈਡੀ ਹੋ ਗਿਆ ਹੈ। ਹੁਣ ਤੁਸੀਂ ਇਸ ਨੂੰ ਯੂਜ਼ ਕਿਵੇਂ ਕਰਨਾ ਹੈ ਦੋਸਤੋ, ਮੈਂ ਜਦੋਂ ਇਸ ਨੂੰ ਰੱਖਿਆ ਸੀਗਾ ਇਸ ਦੇ ਵਿੱਚ ਹੁਣ ਇਸ ਨੂੰ ਛਾਣ ਲਿਆ ਹੈ ਜਾਲੀ ਦੇ ਨਾਲ। ਤੁਹਾਨੂੰ ਮੈਂ ਦੱਸਿਆ ਸੀਗਾ ਕਿ ਅਗਰ 1 ਕਿਲੋ ਸੁੱਕਾ ਗੋਬਰ ਦਾ ਖਾਦ ਹੈ ਉਸ ਨੂੰ ਪਾਣੀ ਵਿੱਚ 10 ਲੀਟਰ ਪਾਣੀ ਵਿੱਚ ਤੁਸੀਂ ਪਾਇਆ ਹੈ ਅਤੇ ਉਸ ਦੇ ਵਿੱਚ 5 ਲੀਟਰ ਪਾਣੀ ਹੋਰ ਐਡ ਕਰਨਾ ਹੈ। ਇਹ ਬਹੁਤ ਸਟਰੋਂਗ ਹੁੰਦਾ ਹੈ, ਇਸ ਦੇ ਵਿੱਚ ਹੋਰ ਡਿਲੂਟ ਕਰਨ ਲਈ ਅਸੀਂ ਪਾਣੀ ਐਡ ਕਰਾਂਗੇ। ਠੀਕ ਹੈ, ਇਹ ਹੁਣ ਮਿਕਸ ਹੋ ਗਿਆ ਹੈ ਦੋਸਤੋ। ਹੁਣ ਤੁਸੀਂ ਜਿਨ੍ਹਾਂ ਵੀ ਪਲਾਂਟਸ ਨੂੰ ਇਹ ਦੇਣਾ ਹੈ ਉਸ ਦੇ ਵਿੱਚ ਤੁਸੀਂ ਖਾਸ ਇੱਕ ਗੱਲ ਦਾ ਖਿਆਲ ਰੱਖਣਾ ਹੈ। ਇਸ ਖਾਦ ਦੇਣ ਤੋਂ ਪਹਿਲਾਂ 1-2 ਦਿਨ ਪਹਿਲਾਂ ਤੁਸੀਂ ਆਪਣੇ ਪਲਾਂਟਸ ਨੂੰ ਪਾਣੀ ਦੇਣਾ ਬੰਦ ਕਰ ਦਿਓ, ਜਿਸ ਦੇ ਨਾਲ ਕਿ ਉਸਦੀ ਮਿੱਟੀ ਸੁੱਕ ਜਾਵੇਗੀ। ਮਿੱਟੀ ਸੁੱਕਣ ਤੋਂ ਬਾਅਦ ਜੜ੍ਹਾਂ ਨੂੰ ਅੱਛੀ ਤਰ੍ਹਾਂ ਫਰਟੀਲਾਈਜ਼ਰ ਲੱਗੇਗਾ। ਇਹ ਦੇਖੋ ਇਹ ਬਣ ਕੇ ਤਿਆਰ ਹੈ ਦੋਸਤੋ। ਇਹ ਮੇਰਾ ਰੋਜ਼ ਦਾ ਪਲਾਂਟ ਹੈ, ਮੈਂ ਇਸ ਦੇ ਵਿੱਚ ਵੀ ਦੇ ਰਿਹਾ ਹਾਂ। ਇਹ ਦੇਖੋ ਤੁਸੀਂ ਇਸ ਤਰ੍ਹਾਂ ਹਰ ਪਲਾਂਟ ਦੇ ਵਿੱਚ 500 ml ਤੋਂ 300 ml ਤੋਂ 500 ml ਤੁਸੀਂ ਦੇ ਸਕਦੇ ਹੋ। ਇਹ ਮੈਂ 1-2 ਦਿਨ ਪਹਿਲਾਂ ਇਸ ਨੂੰ ਪਾਣੀ ਦੇਣਾ ਬੰਦ ਕਰ ਦਿੱਤਾ ਸੀਗਾ, ਜਿਸ ਦੇ ਕਾਰਨ ਤੁਸੀਂ ਦੇਖ ਸਕਦੇ ਹੋ ਫਰਟੀਲਾਈਜ਼ਰ ਨਾਲ ਦੇ ਹੀ ਨਾਲ ਜੜ੍ਹਾਂ ਵਿੱਚ ਜਾ ਰਿਹਾ ਹੈ। ਫੁੱਲਾਂ ਵਾਲੇ ਬੂਟਿਆਂ ਨੂੰ ਤਾਂ ਤੁਸੀਂ ਦੇ ਹੀ ਸਕਦੇ ਹੋ, ਨਾਲ ਨਾਲ ਤੁਸੀਂ ਸਬਜ਼ੀਆਂ ਵਾਲੇ ਬੂਟਿਆਂ ਨੂੰ ਵੀ ਇਹ ਫਰਟੀਲਾਈਜ਼ਰ ਦੇ ਸਕਦੇ ਹੋ। ਇਹ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਮੇਰਾ ਡਰੈਗਨ ਫਰੂਟ ਦਾ ਪਲਾਂਟ ਹੈ। ਇਹ ਮੈਂ ਬੋਰੀ ਦੇ ਵਿੱਚ ਇਸ ਤਰ੍ਹਾਂ ਲਗਾਇਆ ਹੈ। ਬਾਅਦ ਵਿੱਚ ਇਸ ਨੂੰ ਮੈਂ ਸਪੋਰਟ ਦੇਵਾਂਗਾ ਜਦੋਂ ਇਹ ਬੜਾ ਹੋ ਜਾਵੇਗਾ। ਇਹ ਮੇਰੇ ਟਮਾਟਰ ਦੇ ਪਲਾਂਟ ਹੈ, ਤੁਸੀਂ ਦੇਖ ਸਕਦੇ ਹੋ। ਮੈਂ ਟਮਾਟਰ ਦੇ ਪਲਾਂਟਸ ਦੇ ਵਿੱਚ ਵੀ ਇਸ ਲਿਕੁਇਡ ਫਰਟੀਲਾਈਜ਼ਰ ਨੂੰ ਐਡ ਕਰ ਰਿਹਾ ਹਾਂ।
ਦੋਸਤੋ ਇਸ ਦਾ ਸਾਈਜ਼ ਦੇਖੋ, ਤੁਸੀਂ ਇਸ ਦੇ ਪੱਤਿਆਂ ਦਾ ਸਾਈਜ਼ ਦੇਖੋ। ਇਹ ਲਿਕੁਇਡ ਫਰਟੀਲਾਈਜ਼ਰ ਹੀ ਇਸ ਨੂੰ ਦਿੰਨਾ ਹਾਂ, ਉਸ ਦੇ ਕਾਰਨ ਇਸ ਦੀ ਗਰੋਥ ਇੰਨੀ ਵਧੀਆ ਹੋ ਰਹੀ ਹੈ। ਦੋਸਤੋ ਅਗਰ ਮੇਰੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ।